ਸੋ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਸਿਰਾ ਕੋਟਰ ਤੇ ਤੁਹਾਡਾ ਬਹੁਤ-ਬਹੁਤ ਸਾਰਿਆਂ ਦਾ ਧੰਨਵਾਦ। ਤੁਸੀਂ ਜੁਆਇਨ ਕੀਤੀ ਹੈ ਸਿਰਾ ਕੋਟਰ ਦੀ ਪਹਿਲੀ ਵਰਕਸ਼ਾਪ। ਤੇ ਇਹ ਵਰਕਸ਼ਾਪ ਕਿਸ ਤੇ ਹੋਊਗੀ? ਇਹ ਵਰਕਸ਼ਾਪ ਹੋਊਗੀ ਐਂਡਰੋਇਡ ਐਪ ਡਿਵੈਲਪਮੈਂਟ ਵਰਕਸ਼ਾਪ। ਇਹਦੇ ਚ ਬੇਸਿਕਲੀ ਆਪਾਂ ਕੀ ਕਵਰ ਕਰਾਂਗੇ? ਇਹਦੇ ਚ ਆਪਾਂ ਕਵਰ ਕਰਾਂਗੇ ਇਹਦੇ ਚ ਆਪਾਂ ਕਵਰ ਕਰਾਂਗੇ ਕਿ ਐਪ ਦੇ ਆਈਡੀਆ ਕਿੱਥੋਂ ਲੈਣੇ ਆ। ਸਭ ਤੋਂ ਜਿਹੜੀ ਮੇਨ ਗੱਲ ਹੁੰਦੀ ਹੈ ਵੀ ਐਪ ਬਣਾਉਣੀ ਆ, ਹਰ ਇੱਕ ਬੰਦਾ ਕਹਿੰਦਾ ਮੈਂ ਐਪ ਬਣਾਉਣੀ ਆ। ਐਪ ਦਾ ਆਈਡੀਆ ਕਿੱਥੋਂ ਲਓਗੇ? ਠੀਕ ਹੈ। ਦੂਜੀ ਗੱਲ ਆ, ਜੇ ਆਈਡੀਆ ਤੁਹਾਨੂੰ ਆ ਗਿਆ ਫਿਰ ਐਪ ਕਿਵੇਂ ਬਣਵਾਉਣੀ ਹੈ? ਜਿਹੜੇ ਤਾਂ ਡਿਵੈਲਪਰ ਨੇ ਉਹ ਤਾਂ ਬਣਾ ਲੈਣਗੇ। ਜਿਹੜੇ ਡਿਵੈਲਪਰ ਨਹੀਂ ਹੈਗੇ, ਕੋਈ ਲੇਮਨ ਬੰਦਾ ਬੇਸਿਕ ਜੀ ਨੌਲੇਜ ਹੈ, ਉਹ ਕਿਵੇਂ ਬਣਾਊਗਾ ਐਪ? ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਈਡੀਆ ਲੈ ਲਿਆ, ਐਪ ਬਣਵਾ ਲਈ, ਪਬਲਿਸ਼ ਕਿੱਥੇ ਕਰੋਗੇ? ਕਿਵੇਂ ਪਬਲਿਸ਼ ਹੋਊਗੀ? ਕਿਹਦੇ ਪਲੇਟਫਾਰਮ ਤੇ ਪਾਓਗੇ? ਜਾਂ ਕੀ ਉਹਦੀ ਕੋਸਟ ਹੋਊਗੀ? ਕੀ ਉਹਦੀ ਪ੍ਰੋਸੈਸਿਸ ਰਹਿਣਗੀਆਂ? ਕੀ ਉਹਦੇ 'ਚ ਟਾਈਮ ਲੱਗੂਗਾ? ਇਹ ਸਾਰਾ ਕੁਝ ਕਵਰ ਹੋਊਗਾ। ਚੌਥੇ ਨੰਬਰ ਤੇ ਤੁਸੀਂ ਪਬਲਿਸ਼ ਕਰ ਲਈ, ਬਣਵਾ ਲਈ, ਆਈਡੀਆ ਜਨਰੇਟ ਕਰ ਲਿਆ, ਸਭ ਕੁਝ ਹੋ ਗਿਆ। ਫਿਰ ਤੁਸੀਂ ਐਪ ਦੇ ਉੱਪਰ ਯੂਜ਼ਰ ਕਿਵੇਂ ਲੈ ਕੇ ਆਣੇ ਆ? ਕਿਉਂ? ਪੈਸੇ ਤਾਂ ਹੀ ਬਣਨਗੇ ਨਾ, ਯੂਜ਼ਰ ਆਉਣਗੇ। ਐਪ ਬਣਾ ਕੇ ਪਾਤੀ, ਉਹਨੂੰ ਕੋਈ ਡਾਊਨਲੋਡ ਹੀ ਨਹੀਂ ਕਰ ਰਿਹਾ, ਉਹਦਾ ਕੀ ਫਾਇਦਾ? ਕੋਈ ਫਾਇਦਾ ਨਹੀਂ ਨਾ। ਸੋ ਉਹਨੂੰ ਤੁਸੀਂ ਯੂਜ਼ਰ ਕਿਵੇਂ ਐਕਵਾਇਰ ਕਰੋਗੇ? ਇਹ ਸਟੈਪ ਹੋਊਗਾ। ਲਾਸਟ ਬਟ ਨੋਟ ਦ ਲੀਸਟ, ਮੋਨੇਟਾਈਜੇਸ਼ਨ ਸਟ੍ਰੈਟਜੀਜ਼। ਤੁਸੀਂ ਪੈਸੇ ਕਿੱਥੋਂ ਲੈ ਕੇ ਆਓਗੇ ਐਪ ਤੇ? ਐਪ ਤੇ ਪੈਸੇ ਬਣਦੇ ਕਿਵੇਂ ਆ? ਹਰ ਇੱਕ ਬੰਦਾ ਕਹਿੰਦਾ ਵੀ ਮੈਂ ਫਲਾਨੀ ਐਪ ਨੇ ਇੰਨੇ ਪੈਸੇ ਕਮਾ ਲਏ, ਧਮਕੀ ਐਪ ਨੇ ਇੰਨੇ ਪੈਸੇ ਕਮਾ ਲਏ। ਕਿਵੇਂ ਕਮਾ ਰਹੇ ਨੇ ਉਹ ਲੋਕ? ਸੋ ਆਹ ਟੌਪਿਕ ਜਿਹੜੇ ਆ ਇਸ ਕਲਾਸ ਦੇ ਵਿੱਚ ਕਵਰ ਹੋਣਗੇ, ਇਸ ਵਰਕਸ਼ਾਪ ਦੇ ਵਿੱਚ ਕਵਰ ਹੋਣਗੇ। ਠੀਕ ਹੈ। ਹਾਂਜੀ ਦੋਸਤੋ, ਵਰਕਸ਼ਾਪ ਦੀ ਇੰਟਰੋਡਕਸ਼ਨ ਤੁਸੀਂ ਸੁਣ ਲਈ। ਇਹ ਵਰਕਸ਼ਾਪ ਦੀ 1 ਘੰਟੇ ਦੀ ਜੇ ਤੁਸੀਂ ਪੂਰੀ ਵੀਡੀਓ ਲੈਣਾ ਚਾਹੁੰਦੇ ਹੋ ਪਲੱਸ ਇਹਦੀ ਪੀਪੀਟੀਜ਼, ਤਾਂ ਮੈਨੂੰ ਡੀਐਮ ਕਰ ਦਿਓ ਸਿਰਾ ਕੋਡਰ ਇੰਸਟਾਗ੍ਰਾਮ ਅਕਾਊਂਟ ਤੇ। 100 ਰੁਪਏ ਦੀ ਹੈਗੀ ਆ ਇਹ। ਪੇਮੈਂਟ ਕਰੋਗੇ ਤੇ ਪੀਪੀਟੀ ਤੇ ਵੀਡੀਓ ਤੁਹਾਡੇ ਡੀਐਮ ਦੇ ਵਿੱਚ। ਥੈਂਕ ਯੂ ਸੋ ਮਚ। ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।